ਗੁਰਦਾਸਪੁਰ ਦੇ ਕਸਬਾ ਹਰਚੋਵਾਲ ਨੇੜੇ ਬੀਤੀ ਦੇ ਰਾਤ ਨੂੰ ਹਰਚੋਵਾਲ ਹਰਗੋਬਿੰਦਪੁਰ ਰੋਡ ਤੇ ਸੜਕ ਕਿਨਾਰੇ ਬਣੀ ਇੱਕ ਝੁੰਗੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੇ ਚੱਲਦੇ ਉਸ ਝੁੰਗੀ 'ਚ ਰੱਖਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਉੱਥੇ ਹੀ ਇਸ ਝੁੰਗੀ ਦੇ ਮਾਲਕ ਜੋ ਬਜ਼ੁਰਗ ਪਤੀ ਪਤਨੀ ਨੇੜਲੇ ਪਿੰਡ ਦੇ ਰਹਿਣ ਵਾਲੇ ਸਨ ਨੇ ਦੱਸਿਆ ਕਿ ਇਸ ਅੱਗ ਨਾਲ ਉਹਨਾਂ ਦਾ ਸਭ ਕੁਛ ਤਬਾਹ ਹੋ ਗਿਆ ਹੈ, ਕਿਉਂਕਿ ਉਹ ਝੁੰਗੀ ਹੀ ਉਹਨਾਂ ਦਾ ਰੋਜ਼ਗਾਰ ਸੀ। ਲਾਈਵ ਪੰਜਾਬ ਨਿਊਜ਼ ਦੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਗੁਰਦਾਸਪੁਰ ਤੋਂ ਵਿਸ਼ੇਸ਼ ਰਿਪੋਰਟ। ਦਲਬੀਰ ਸਿੰਘ, ਦੇਖੋ ਜੀ, ਅਸੀਂ ਰੋਟੀ ਖਾਣ ਗਏ ਸੀ ਤੇ ਨਹਾਉਣ ਧੋਣ, ਤੇ ਬਾਅਦ ਦੇ ਵਿੱਚ ਮਤਲਬ ਕਿ ਸਾਨੂੰ ਇੱਥੋਂ ਫੋਨ ਗਿਆ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਆ, ਸਾਨੂੰ ਨਹੀਂ ਪਤਾ ਮਤਲਬ ਕਿ ਇੱਥੇ ਗੁੜ ਦਾ ਕੰਮ ਸੀ ਮੇਰਾ, ਗੁੜ ਵਾਲਾ ਵੇਲਣਾ ਸੀ ਵੱਡਾ। ਹਾਂਜੀ, ਇਹਨੇ 10-12 ਸਾਲ ਹੋ ਗਏ ਉੱਥੇ। ਸਾਨੂੰ ਉਹ ਫੋਨ ਕੀਤਾ। ਹਾਂਜੀ, ਨੁਕਸਾਨ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ, ਲੈ ਗਏ ਆ ਕੁਛ ਸਮਾਨ ਤੇ ਕੁਛ ਇੱਥੇ ਮਤਲਬ ਲੱਗ ਗਿਆ। ਖੜਿਆ ਸਾਨੂੰ ਕੰਮ ਕਰਦਿਆਂ ਨੂੰ ਇੱਥੇ ਹੋ ਗਿਆ 12 ਸਾਲ ਹੋ ਗਏ ਆ ਇੱਥੇ। ਹਾਂਜੀ, ਬਾਹਰ ਲੱਗ ਗਿਆ ਗੁਆਂਢੀ ਆ, ਇਹਨਾਂ ਨੂੰ ਪੁੱਛ ਲਓ ਜੀ। ਸਰਜੀਤ ਕੌਰ, ਰੋਟੀ ਖਾਣ ਗਏ ਘਰ, ਬਾਅਦ ਚ ਪਤਾ ਨੀ ਲੱਗਾ। ਹਾਂਜੀ, ਸੌਂਦਾ ਵੀ ਇੱਥੇ ਹੀ, ਰਹੀਦਾ ਵੀ ਸਾਰਾ ਦਿਨ ਇੱਥੇ ਆ, ਗੁੜ ਵੇਚੀ ਦਾ ਵਾ, ਕੋਈ ਗੱਲ ਹੀ ਨੀ ਇਹੋ ਜੀ। ਅਸੀਂ ਤਾਂ ਆਪਣੀ ਰੋਟੀ ਕਮਾਉਂਦੇ ਹਾਂ ਤੇ ਖਾਂਦੇ ਹੀ ਨਹੀਂ। ਹਾਂਜੀ, ਅੱਗੇ ਵੀ ਇੱਕ ਵਾਰ ਵਾਰਦਾਤ ਹੋਈ ਇਹਨਾਂ ਤੇ, ਉਦੋਂ ਇਹਨਾਂ ਦਾ ਸਿਰ ਪਾੜ ਦਿੱਤਾ, ਬਹੁਤ ਸੱਟਾਂ ਲਾਈਆਂ। ਹਾਂਜੀ, ਉਦੋਂ ਵੀ ਸੁਣਾਈ ਨੀ ਕੀਤੀ ਇਹਨਾਂ ਕੋਈ ਵੀ, ਨਾ ਪਤਾ ਨੀ ਲੱਗਦਾ। ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਚੀਜ਼ਾਂ ਸੀ, ਗੁੜ ਸੀ ਤੇ ਆਪਣੇ ਬਿਸਤਰੇ ਜੋ ਵੀ। ਹਾਂਜੀ ਹਾਂਜੀ, ਦੋਨੋਂ ਇੱਥੇ ਹੋਈ ਦਾ ਸੀ, ਤੋਂ ਇੱਥੇ ਪਤਾ ਹੀ ਪਿਆ ਕੁ ਹੁੰਦਾ ਵਾ, ਤੇ ਅਸੀਂ ਫਿਰ ਆਖੀ ਕਰਨ ਲੱਗ ਪਏ ਆਪਣੇ। ਰੋਟੀ ਖਾਣ ਚਲ ਗਏ ਘਰ ਨੂੰ। ਹਾਂਜੀ, ਸਾਡੇ ਗੁਆਂਢੀ ਸਾਡਾ ਘਰ ਆ ਲੱਗੇ, ਬਿਲਕੁਲ ਨੇੜੇ ਹੀ ਆ, ਤੇ ਫਿਰ ਇਹ ਪੱਠੇ ਤੇ ਜਿਹੜੇ ਨੇ ਬੰਦੇ ਇੱਥੇ ਇੱਟਾਂ ਉੱਟਾਂ ਪਾਉਂਦੇ, ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ, ਤੇ 2-3 ਜਣੇ ਅਸੀਂ ਮੋਟਰਸਾਈਕਲ ਤੇ ਆਏ ਆ, ਉਹ ਬਈਆਂ ਨੂੰ ਵੀ ਇੱਥੇ ਦਾਤਰ ਦੂਤਰ ਲੈ ਕੇ ਆਏ ਆ, ਤੇ ਪਹਿਲਾਂ ਝੁੱਗੀ ਨੂੰ ਅੱਗ ਲਾ ਕੇ ਚਲ ਗਏ। ਅਣਪਛਾਤੇ ਬੰਦੇ ਸਾਨੂੰ ਪਛਾਣੇ ਨੀ, ਕਿਹੜੇ ਆ ਕਿਹੜੇ ਨਹੀਂ, ਪਛਾਣ ਨੀ ਉਹਨਾਂ ਬੰਦਿਆਂ ਨੇ ਕਿਹੜੇ। ਜਿਹਨਾਂ ਨੇ ਲਾਈ ਅੱਗ ਇਹਨਾਂ ਨੇ ਫੜੇ ਜਾਣ, ਕੰਪਲੇਂਟ ਕੀਤੀ। ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ, ਸਮਾਜ ਸੇਵਾ ਪਾਰਟੀ ਇੰਚਾਰਜ SC ST ਸੈੱਲ ਪੰਜਾਬ, ਅਤੇ ਸਾਡੇ ਜਿਹੜਾ ਵਾ PS ਥਾਣਾ ਸ੍ਰੀ ਹਰਿਮੰਦਰ ਪੈਂਦਾ ਵਾ, ਪੁਲਿਸ ਚੌਂਕੀ ਹਰਚੋਵਾਲ, ਅਤੇ ਇਹ ਹਰਚੋਵਾਲ ਪੁਲਿਸ ਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ, ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ 10-12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਸੀ, ਝੁੱਗੀ ਬਣਾਈ ਹੋਈ ਸੀ, ਅਤੇ ਗੁੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ, ਅਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ,
ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ। ਥੋੜ੍ਹੀ ਦੂਰੀ 'ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ 'ਤੇ, ਰੋਟੀ ਖਾਣ ਵਾਸਤੇ ਗਏ, ਮਾਤਾ ਨਹਾਉਣ ਡੈ ਪਈ ਆ। ਅਤੇ ਇੱਧਰੋਂ ਫਿਰ ਗੁਆਂਢੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜਾ ਵਾ ਉਹ ਅੱਗ, ਉਹ ਸਮਾਨ ਵੀ ਲੈ ਗਏ ਆ ਜਾਪਦਾ ਅਤੇ ਸੰਨ ਨੂੰ ਅੱਗ ਲੱਗ ਗਈ ਆ, ਬਹੁਤ ਜ਼ਿਆਦਾ ਮਤਲਬ ਅੱਗ ਬਣ ਰਹੀ ਆ। ਅਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਅਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਆ ਅਤੇ ਮੇਰਾ ਜਿਹੜਾ ਇਹ ਫਾਦਰ ਵਾ ਅਤੇ ਕੁਝ ਗੁਆਂਢੀ ਵੀ ਇੱਥੇ ਆਏ ਆ ਅਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ। ਅਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ, ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਨੀ ਆ ਕਿ ਜਿਹੜੀ ਭੱਠਾ ਵਾ ਇੱਥੇ ਭੱਠੇ ਦੀ ਲੇਬਰ ਜਿਹੜੀ ਆ ਇਹ ਛੱਤੀਸਗੜ੍ਹ ਤੋਂ ਆਏ ਆ, ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਡੇ ਆ, ਇੱਟਾਂ ਦਾ ਕੰਮ ਕਰਦੇ ਆ ਜੀ। ਇਹ ਪਿੱਛੇ ਝੁੱਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਾ ਨਾ ਇਹ ਆ ਸੇਵੀਂ ਵਾਰਦਾਤ ਵਾ। ਇੱਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਆ, ਮੋਬਾਈਲ ਲੈ ਜਾਂਦੇ, ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ। ਸਰੇਆਮ ਇੱਥੇ ਆਉਂਦੇ ਆ ਵਾਰਦਾਤਾਂ ਹੁੰਦੀਆਂ ਅਤੇ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ, ਅਚਾਨਕ ਅੱਗ ਨਹੀਂ ਲੱਗੀ। ਹਾਂ ਕੰਪਲੇਂਟ ਦਿੱਤੀ ਆ ਜੀ। ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ। ਕੰਮ ਇਹ ਜਿਹੜਾ ਸੀ ਗੁੜ ਸੀ ਨਾ ਇੱਥੇ, ਹੁਣ ਜਿਹੜਾ ਸੀ ਗੁੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ, 2 ਕੁਇੰਟਲ ਗੁੜ ਸੀ, ਕੁਝ ਬਿਸਤਰੇ ਸੀ, ਕੁਝ ਹੋਰ ਸਮਾਨ ਵੀ ਹੈਗਾ ਸੀ ਜੀ।